अज फिर मैं उन्होंने लैके थोड़े नाल मुखातब हाँ यूट्यूब चैनल C5 तो बड़ा विशेष प्रोग्राम हैगा कैलीफोर्निया दे सूबे USA दे सूबे कैलीफोर्निया इच एक बिल पेश किया जा रहा है। बिल की बहुत वड्डी महत्ता है, महत्ता इस करके है बिल की सब तो वड्डी कि वह गुरु नानक की नानकशाही प्रणाली नाल प्रणाया होया है। बिल नंबर है SB 403। हुण इस बिल का जिहड़ा तालुक है उसनू थोड़ा जिहा समझाउण लई फिर उस तो बाद मैं तुहाडे नाल दोनों गैसट रूबरू कराऊंगा कि अमरीका इच कानून बने हुए ने, कानून बड़े अच्छे बने हुए ने, नसल धर्म लिंग ते कौमीयता दा उन्हां इच वखरेवा नहीं है। तो जिस वेले किसी नू सर्विस भी दित्ती जांदी है या किते रख्या भी जांदा ते उह है ओथ दिवांदे ने कि रेस, जेंडर, रिलीजन, सैक्सुअलिटी, नैशनैलिटी, एथनीसिटी दे आधार ते मैं किसे नाल भी वितकरा नहीं करांगा। हुण इत्थे एक बहुत वड्डी गल सी जिस गल नूं लैके मनुवादी ब्राह्मणवादी ताकतां अमरीकन कानून दा सहायता लैके अमरीका विच ही मनुवाद ते ब्राह्मणवाद स्थापित करवाई जा रहियां सन। हुण उहनां दे सिस्टम विच किते भी कास्ट सिस्टम नहीं आउंदा जिहड़ा मनुवाद ने बनाया, ते कास्ट सिस्टम दे हिसाब नाल उह उत्थे वितकरा करी जांदे सन ते कहिंदे सन देखो जी अमरीका दे कानून विच कास्ट तां लिखे ही नहीं होया किते, पर अमरीकी सिर्फ कानून दे हिसाब नाल चलदे ने, इस लेवल ते कानून दे हिसाब नाल चलदे ने कि जे किसे थां ते घर तुहाडे घर दे बाहर भी जे बोर्ड लग गया नो पार्किंग और तुसीं अपने घर की गड्डी भी जो उत्थे खिलार दित्ती है तो वह भी क्राइम है उत्थे, इस कदर उत्थे कानून का पालन किया जाता। हाईवे ते तुसीं जा रहे हो क्योंकि साढ़े बहुत सारा सिख डायस्पोरा ड्राइविंग नाल संबंधित है, हाईवे ते तुसीं जा रहे हो ट्रक लैके जा रहे हो तो तुसीं कोई एग्जिट अपना लंघ गए हो चाहे 10 गज ही अगे लंघ गए हो तुसीं उत्थे वापस नहीं आ सकते, रिवर्स नहीं हो सकते, वो क्राइम है। ते अजिहे मुल्क च जिहड़ा मुल्क चलदा ही कानून च लिखे लफ्जां ते कानून दे हिसाब नाल इन बिन होए और उस विचों रत्ती पर भी हेरा फेरी या उसकी व्याख्या बदलदा ना होए, अजिहे मुल्क च सारा कुछ भी जे तुसीं लिख दिता है ते जे कास्ट नहीं लिखी है ते मनुवादी ब्राह्मणवादी ताकतां ने उसका सहारा लै लिया ते सहारा लैन तो बाद कास्टिज्म दे हिसाब नाल उन्होंने वितकरे शुरू करा दिते। हुण उन्हां वितकरिया नूं रोकण वास्ते एक अफगान मैंबर कैलीफोर्निया असैम्बली दी ने मता लिया था। हुण उस मते दे संबंधी अज असीं समूह दर्शकां नाल सिख डायस्पोरा नाल इंडिया विच वी संसार विच वी गल करन जा रहे हैं कि पहला तो उसकी महत्ता की है, दूसरा उसका असर की पएगा, तीसरा उसके खिलाफ दुश्मन की चाला चल रहा, चौथा उस मते के खिलाफ दुश्मन की सिखा नू कीवें वरत रहा, गुरद्वारा नू कीवें वरत रहा, ते चो पंजवा मुद्दा होएगा कि उस विच असी कीवें अपना सही हिस्सा पा सकते हैं कि नानक दे जिहड़े संकल्प ने जिहड़े सिखी दे मुढ़ले संकल्प ने उन्हां ते पूरा उतर सकी। आओ इस संदर्भ विच इस व्याख्या विच अगली गल सियानी गल ते अमरीका दे कानूनां दी गल असी करदे हां सरदार इंदरजीत सिंह जी ते सरदार कुलबीर सिंह जी नाल, उन्हां दा स्वागत करदे हां। सरदार इंदरजीत सिंह जी, सरदार कुलबीर सिंह जी, C5 चैनल ते एक बार फिर लंबे अरसे तो बाद तुहाडा स्वागत है जी। वाहिगुरु जी का खालसा, वाहिगुरु जी की फतेह। सरदार इंदरजीत सिंह जी, थोड़ा जिहा तुसीं स्टार्टिंग च दसो बई कास्ट लफज लिखना ते कैलीफोर्निया दे अमरीका दे कानूनां विच की सी जिस करके वितकरे ब्राह्मण ते मनुवादी कर रहे सन।
ਕੁਛ ਕੇਸ ਇੱਥੇ ਹੋਏ ਸੀਗੇ ਜੀ, ਖਾਸ ਤੌਰ ਤੇ ਜਿਹੜੀਆਂ ਸਾਡੀਆਂ ਜਿਹਨੂੰ ਆਪਾਂ ਪ੍ਰਾਈਵੇਟ ਕੰਪਨੀਆਂ ਕਹਿ ਦਿੰਦੇ ਹਾਂ, ਜਿਹੜੀਆਂ ਕਿ ਇੱਥੇ ਜ਼ਿਆਦਾਤਰ ਜਿਹੜੀਆਂ ਕੰਪਨੀਆਂ ਹੁੰਦੀਆਂ ਨੇ ਜਾਂ ਜਿਹੜੀਆਂ ਜੋਬਸ ਨੇ ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਹੁੰਦੀਆਂ ਨੇ ਅਤੇ ਉਹ ਇੰਡੀਪੈਂਡੈਂਟ ਕੰਪਨੀਆਂ ਕੰਮ ਕਰਦੀਆਂ ਨੇ। ਉਹਨਾਂ ਦੇ ਵਿੱਚ ਕਾਸਟਿਜ਼ਮ ਦੀ ਜਾਂ ਇਸ ਵਿਸ਼ੇ ਦੇ ਉੱਤੇ ਕੋਈ ਗੱਲਬਾਤ ਨਹੀਂ ਹੁੰਦੀ। ਸੋ ਇੱਥੇ ਕਈ ਜਿਨ੍ਹਾਂ ਨੂੰ ਮਨੂਵਾਦੀ ਸਿਸਟਮ ਦੇ ਤਹਿਤ, ਮਨੂਵਾਦੀ ਜਿਹੜੀ ਉਹਨਾਂ ਦੀ ਮਨੂ ਸਮਰਿਤੀ ਦੇ ਤਹਿਤ ਸ਼ੂਦਰ ਕਿਹਾ ਜਾਂਦਾ, ਅਨਟਚੇਬਲ ਕਿਹਾ ਜਾਂਦਾ ਜਾਂ ਛੋਟੀਆਂ ਜਾਤਾਂ ਕਿਹਾ ਜਾਂਦਾ, ਉਹਨਾਂ ਦੇ ਨਾਲ ਵਿਤਕਰਾ ਹੋ ਰਿਹਾ ਸੀ। ਉਹ ਵਿਤਕਰਾ ਕਰਦੇ ਸੀ ਅਤੇ ਉਹਨਾਂ ਦੀ ਸੁਣਵਾਈ ਕੋਈ ਨਹੀਂ ਸੀ ਹੋ ਰਹੀ ਜੀ। ਇਹ ਕੰਪਲੇਂਸ ਕਾਫੀ ਦੇਰ ਤੋਂ ਹੁੰਦੀਆਂ ਸੀ। ਫਿਰ ਇੱਕ ਕੇਸ ਜਿਹੜਾ ਸੀ ਇਹ ਇਸ ਟਾਈਮ ਕੈਲੀਫੋਰਨੀਆ ਸਟੇਟ ਗੌਰਮੈਂਟ ਦੇ ਤੱਕ ਵੀ ਪਹੁੰਚਿਆ ਸੀ। ਸੋ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਇੱਕ ਆਇਸ਼ਾ ਬਿਹਾਵ ਹੈਗੀ ਆ, ਅਸੈਂਬਲੀ ਦੀ ਸੈਨੇਟ ਆ, ਉਹ ਕੈਲੀਫੋਰਨੀਆ ਦੀ ਸੈਨੇਟ ਮੈਂਬਰ ਹੈਗੀ ਆ, ਉਹ ਸਾਡੇ ਇਸ ਇਲਾਕੇ ਤੋਂ ਹੈਗੀ ਆ, ਸਾਡੀ ਉਹ ਮੇਰੀ ਵੀ ਸੈਨੇਟਰ ਆ। ਠੀਕ ਆ। ਤੇ ਉਹਨਾਂ ਨੇ ਇਹ ਐਂਟੀ ਕਾਸਟਿਜ਼ਮ ਬਿੱਲ ਲਿਆਂਦਾ ਜਿਸਦਾ ਹੈਗਾ, ਜਿਸਦਾ ਟਾਈਟਲ ਹੈਗਾ ਬੇਸਿਕਲੀ SB 403 ਜਿਹੜਾ ਉਸਦਾ ਨਾਮ ਹੈਗਾ। ਤੇ ਇਸ ਬਿੱਲ ਨੂੰ ਇੰਟਰੋਡਿਊਸ ਕੀਤਾ ਗਿਆ ਤੇ ਬਿੱਲ ਨੂੰ ਜਿਹੜੀ ਕੈਲੀਫੋਰਨੀਆ ਸਟੇਟ ਦੀਆਂ ਨਾ ਦੋ ਹਾਊਸਿਸ ਹੁੰਦੇ ਨੇ, ਜਿਵੇਂ ਆਪਣੇ ਪਾਰਲੀਮੈਂਟ ਦੇ ਵਿੱਚ ਦੋ ਨੇ ਨਾ, ਲੋਕ ਸਭਾ ਤੇ ਰਾਜ ਸਭਾ ਜੀ, ਉਸ ਤਰ੍ਹਾਂ ਅਮਰੀਕਾ ਦੇ ਵਿੱਚ ਹੈਗੀ ਆ ਕਾਂਗਰਸ ਤੇ ਸੈਨੇਟ, ਤੇ ਇੱਥੋਂ ਦੇ ਸਟੇਟ ਦੇ ਵਿੱਚ ਉਹਨਾਂ ਨੂੰ ਕਹਿ ਦਿੰਦੇ ਨੇ ਅਸੈਂਬਲੀ ਤੇ ਸੈਨੇਟ ਜੀ। ਸੋ ਸੈਨੇਟ ਦੇ ਵਿੱਚੋਂ ਬਿੱਲ ਇੰਟਰੋਡਿਊਸ ਕੀਤਾ ਗਿਆ ਆਇਸ਼ਾ ਬਹਾਵ ਵੱਲੋਂ ਤੇ ਉਹ ਮੈਜੋਰਿਟੀ ਦੇ ਨਾਲ ਪਾਸ ਹੋ ਗਿਆ। ਬੇਸਿਕਲੀ ਉਸਨੂੰ ਓਪੋਜੀਸ਼ਨ ਨਹੀਂ ਹੋਈ, ਆਲਮੋਸਟ ਅਨਪੋਜ਼ਡ ਉਹ ਬਿੱਲ ਪਾਸ ਹੋਇਆ ਜੀ। ਉਸ ਤੋਂ ਬਾਅਦ ਬ੍ਰਾਹਮਣੀਕਲ ਜਿਹੜੀ ਆ ਮਨੂਵਾਦੀ ਤਾਕਤਾਂ ਨੇ ਉਹ ਬਹੁਤ ਜ਼ਿਆਦਾ ਸਰਗਰਮ ਹੋਈ ਹੈ ਇਸ ਦੇ ਖਿਲਾਫ। ਉਹ ਬਿੱਲ ਜਦੋਂ ਪਹਿਲੀ ਵਾਰੀ ਲਿਆਂਦਾ ਗਿਆ, ਜਦੋਂ ਉਸਦੀ ਵੋਟਿੰਗ ਜਿਹੜੀ ਆ ਜੁਡੀਸ਼ਰੀ, ਪਹਿਲਾਂ ਜੁਡੀਸ਼ਰੀ ਇੱਕ ਕਮੇਟੀ ਬਣੀ ਹੁੰਦੀ ਹੈ ਇਹਨਾਂ ਦੀ, ਜਿਹੜੀ ਉਸ ਬਿੱਲ ਨੂੰ ਐਨਾਲਾਈਜ਼ ਕਰਦੀ ਆ, ਉਸਨੂੰ ਦੇਖਦੀ ਆ। ਜਦੋਂ ਬਿੱਲ ਉਸ ਦੇ ਵਿੱਚ ਵੀ ਲਿਆਂਦਾ ਗਿਆ ਸੀ ਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਇਕੱਲੇ ਕੈਲੀਫੋਰਨੀਆ ਤੋਂ ਇੱਕ ਚੰਕ ਆਫ ਮਨੀ ਸਪੈਂਡ ਕਰਕੇ ਬੰਦੇ ਲਿਆਂਦੇ ਗਏ ਜਿਹੜੇ ਕਿ ਬਿੱਲ ਦੇ ਅਗੇਂਸਟ ਸੀਗੇ। ਉਸ ਦੇ ਪੈਰਲਲੀ ਜਿਹੜਾ ਸਾਡਾ ਦਲਿਤ ਭਾਈਚਾਰਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਨੂਵਾਦੀ ਸਿਧਾਂਤ ਦੇ ਮੁਤਾਬਕ ਜਾਂ ਸ਼ੂਦਰ ਕਹਿ ਦਿੰਦੇ ਨੇ ਜੋ ਵੀ ਕਹਿੰਦੇ ਨੇ, ਸਾਡੇ ਮੁਤਾਬਕ ਤਾਂ ਸਾਡੇ ਵਰਗੇ ਹੀ ਲੋਕ ਨੇ, ਗੁਰੂ ਨਾਨਕ ਦੇ ਸਿਧਾਂਤ ਤਾਂ ਸਭ ਇੱਕ ਨੇ, ਪਰ ਉਹ ਲੋਕ ਦੀ ਤਾਦਾਦ ਬੜੀ ਘੱਟ ਸੀਗੀ। ਉੱਥੇ ਰੌਲੇ ਦੇ ਵਿੱਚ ਵੀ ਸਾਡੇ ਸਿੱਖ ਸੰਸਥਾਵਾਂ ਇੱਥੋਂ ਬੇਰੀਆਂ ਦੇ ਵਿੱਚੋਂ ਸਿੱਖ ਸੰਗਤ ਇਕੱਠੀ ਹੋ ਕੇ ਗਈ, ਉਹਨਾਂ ਨੇ ਉਹਨਾਂ ਦਾ ਪੂਰਾ ਸਹਿਯੋਗ ਦਿੱਤਾ। ਸੋ ਜੁਡੀਸ਼ੀਅਰੀ ਦੇ ਥਰੂ ਵੀ ਪਾਸ ਹੋਇਆ, ਫਿਰ ਉਹ ਸੈਨੇਟ ਨੇ ਵੱਡੀ ਵੋਟਿੰਗ ਸਿਸਟਮ ਦੇ ਤਹਿਤ ਪਾਸ ਕਰਤਾ ਤੇ ਹੁਣ ਉਹ ਬਿੱਲ ਜਿਹੜਾ ਹੈ ਅਸੈਂਬਲੀ ਦੇ ਵਿੱਚ ਆ। ਉਸ ਦੀ ਆਪੋਜੀਸ਼ਨ ਬਹੁਤ ਵੱਡੇ ਤਾਦਾਦ ਦੇ ਉੱਤੇ ਹੋ ਰਹੀ ਆ, ਇਹ ਵੀ ਸੁਣਨ ਦੇ ਵਿੱਚ ਆ ਰਿਹਾ, ਸੱਚ ਕੀ ਆ ਪਤਾ ਨਹੀਂ, ਕਿ ਬਹੁਤ ਜ਼ਿਆਦਾ ਇਨਵੈਸਟਮੈਂਟ ਜਿਹੜੀ ਆ ਆਊਟ ਆਫ ਕੰਟਰੀ ਆ ਰਹੀ ਆ ਇਸ ਬਿੱਲ ਨੂੰ ਰੋਕਣ ਵਾਸਤੇ, ਕਿ ਜਿੰਨਾ ਵੀ ਪੈਸਾ ਲੱਗਦਾ ਲਾ ਦਿਓ ਪਰ ਇਸ ਬਿੱਲ ਨੂੰ ਰੋਕਿਆ ਜਾਵੇ। ਜੇ ਬਿੱਲ ਪਾਸ ਹੋ ਜਾਂਦਾ ਤਾਂ ਹਿੰਦੂ ਰਾਸ਼ਟਰ ਦੀ ਹਵਾ ਇੱਥੇ ਹੀ ਨਿਕਲ ਜਾਂਦੀ ਆ। ਜਿਹੜਾ ਮਨੂ ਦੇ ਆਧਾਰਿਤ RSS ਦੀ ਇੱਕ ਫਿਲੋਸਫੀ ਸੀ, ਆਪਾਂ ਪਹਿਲਾਂ ਤੋਂ ਡਿਸਕਸ ਕਰਦੇ ਆ ਰਹੇ ਹਾਂ ਕਿ ਮਨੂ ਸਮਰਿਤੀ ਦੇ ਆਧਾਰਿਤ ਉਹ ਰਾਜ ਸਥਾਪਿਤ ਕਰਨਾ ਚਾਹੁੰਦੇ ਨੇ ਜੀ। ਤੇ ਜੇ ਮਨੂ ਸਮਰਿਤੀ ਕੈਲੀਫੋਰਨੀਆ ਵਰਗੀ ਸਟੇਟ, ਅਮਰੀਕਾ ਦੀ ਸਭ ਤੋਂ ਇੰਪੋਰਟੈਂਟ ਤੇ ਵੱਡੀ ਸਟੇਟ ਆ ਇਹ, ਇਕੱਲੀ ਇਸ ਦੀ ਜਿਹੜੀ ਇੰਪੋਰਟੈਂਸ ਆ ਇਕੱਲੀ ਅਮਰੀਕਾ ਦੇ ਵਿੱਚ ਨਹੀਂ, ਇਹ ਸੰਸਾਰ ਦੀ ਪੰਜਵੀਂ ਛੇਵੀਂ ਵੱਡੀ ਆਰਥਿਕ ਤਾਕਤ ਵੀ ਆ ਇਕੱਲੀ ਸਟੇਟ ਜਿਹੜੀ ਆ ਇਹ। ਸੋ ਇਸ ਸਟੇਟ ਦੇ ਵਿੱਚੋਂ ਜੇ ਬਿੱਲ ਪਾਸ ਹੋ ਜਾਂਦਾ ਕਾਸਟਿਜ਼ਮ ਦਾ, ਤਾਂ ਇਸ ਦੀ ਜਿਹੜੀ ਬ੍ਰਾਹਮਣੀਕਲ ਸਿਸਟਮ ਦਾ ਲੱਕ ਟੁੱਟ ਜਾਂਦਾ ਤੇ ਉਹਨਾਂ ਦਾ ਮਨੂ ਸਮਰਿਤੀ ਦੇ ਤਹਿਤ ਜਿਹੜਾ ਰਾਜ ਉਹ ਸਥਾਪਿਤ ਕਰਨਾ ਚਾਹੁੰਦੇ ਸੀ, ਫਿਰ ਉਹ ਤਕਰੀਬਨ ਨਾਮੁਮਕਿਨ ਹੋ ਜਾਂਦਾ। ਸੋ ਇਸ ਕਰਕੇ ਬਹੁਤ ਜ਼ਿਆਦਾ ਤਾਕਤਾਂ ਜਿਹੜੀਆਂ ਨੇ ਮਨੂਵਾਦੀ ਤਾਕਤਾਂ, ਪੈਸੇ ਦੇ ਜ਼ੋਰ ਤੇ ਵੀ, ਫਾਈਨੈਂਸ਼ੀਅਲ ਤਾਕਤ ਦੇ ਜ਼ੋਰ ਦੇ ਉੱਤੇ ਵੀ, ਰਿਸੋਰਸਿਸ ਲੈਵਲ ਦੇ ਉੱਤੇ ਵੀ, ਪੋਲੀਟੀਕਲ ਲੈਵਲ ਦੇ ਉੱਤੇ ਵੀ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਇਸ ਬਿੱਲ ਨੂੰ ਕਿਸੇ ਵੀ ਢੰਗ ਨਾਲ ਹਰਾਇਆ ਜਾਵੇ। ਬਹੁਤ ਬਹੁਤ
दर्शकों बड़ी क्लीयर गल हो गई, सरदार इंदरजीत सिंह जी ने दसी कि जड़ियां हिंदू राष्ट्रवादी वह ताकत जिन्होंने भारत में हिंदू राष्ट्रवाद के कास्टिजम के हिसाब न संगोल लिया के गढ़ दिता है, तो राजदंड नवी संसद का मार्गदर्शक बना दिता है, वह ताकत कैलीफोर्निया अमरीका विच कैलीफोर्निया के जरिए मनुवाद को स्थापित करना चाहिया सी, तो उसका विरोध तुम हूँ देखो सारे अंबेडकरवादी नीचे कर रहे, जेडे कहते हैं अंबेडकर ने सानू अधिकार दिते वह भी चुप ने, इस दे विरोध विच गुरु नानक दे सिख आके खड़े होंगे ने। हुण जिस वेले गुरु नानक दे सिख आके खड़े होंगे ने, क्योंकि कोई वितकरा नहीं है गुरु नानक दे वेड़े विच, मैं स्पष्ट करना चाहना, उत्थों दे जेड़े होर भी भगतां दे नां उते जेड़े संप्रदाय बने हुए ने, मैं उन्हां नूं मानता नहीं देंदा गुरु नानक दे घर विच, पर इत्थे गल करनी जरूरी है कि जेड़े वो बने हुए ने या जेड़े डेरेवादी गुरुद्वारे या संस्थान या इंस्टीट्यूशन या उत्थे ते प्राइवेट एनजीओ दे टाइप नाल भी बन जांदे ने, प्राइवेट संस्थान भी बन जांदे ने धर्म दे नां ते अपना करदे ने, उन्हां विचों बहुत सारियां नूं मनुवादी हिंदुत्वी ताकतां ने अमरीका तो बाहरों, असीं नहीं कह सकते बई भारत विचों या कित्थों कित्थों, पर अमरीका दे बाहरों फाइनेंस पहुंचाना शुरू किया कि जिन्ना पैसा झोंक सकते झोंक दिओ, कास्टिजम के खिलाफ बिल पास नहीं होना चाहिए, कास्टिजम रहना चाहिए। हुण इस वास्ते जो मेरे को जानकारी है छोटी जी वो मैं तुहाडे नाल सांझी करना चाहना कि एक भारत सरकार का जासूस सी जिन्हें कनेडा च जाके सब तो पहला खालिस्तान वाली प्रणाली दे विचों भारत दे हिमायती फिट करने सन, ते इत्थे भी वो इंडिया च रहिंदे उन्हें बड़ी वड्डी भूमिका अदा कीती सी, तुसीं सारे समझ जाओगे, एक इंडिपेंडेंट इंडिया दे गुआंढी देश नूं इंडिया च शामिल करवाउण वास्ते उन्हूं सरगर्म किया गया कि भई तू सिख गुरद्वारियां तो भी कास्टिजम दे इस बिल दे खिलाफ मते पंचवा, वो बड़े हद तक कामयाबी भी होए। उस नमित सरदार कुलवीर सिंह जी ने बड़े अच्छा एक नैरेटिव दिता कि यह गुरद्वारियां दी ते सिखां दी अकृत घनता होएगी, यह डेरेवादियां दी भी ते जेड़े भगत रविदास जी के नाँ ते कबीर जी के नाँ ते या होर जेड़े आईओ जे संस्थान ते होर मंदिर बने ने जो वो भी इस बिल दे खिलाफ आंदे ने हिमायती, जे नहीं आंदे ते आ भी अकृत घनता होएगी। ते आओ सरदार कुलवीर सिंह जी नाल गल करिए कि भी अकृत घनता क्यों होएगी। सरदार कुलवीर सिंह जी सीधा जिहा तुहानूं सवाल है कि अकृत घनता क्यों होएगी। ਇਹ ਕ੍ਰਿਤ ਘੰਟਾ ਸ਼ਬਦ ਇਸੇ ਕਰਕੇ ਵਰਤਿਆ ਗਿਆ ਕਿ ਸੋਸ਼ਲ ਮੀਡੀਆ ਤੇ ਜਿਹੜੇ ਸਿੱਖ ਵਿਕੇ ਹੋਏ ਸਿੱਖ ਕੌਮ ਨਾਲ ਗਦਾਰੀ ਕੀਤ ਕਰਨ ਵਾਲੇ ਸਿੱਖ ਭਾਰਤੀ ਏਜੰਸੀਆਂ ਦੇ ਹੱਥਾਂ ਦੇ ਖਿਡੌਣੇ ਬਣੇ ਹੋਏ ਆ, ਉਹਨਾਂ ਨੂੰ ਥੋੜੀ ਬਹੁਤੀ ਸ਼ਰਮ ਆ ਜਾਵੇ ਜੀ। ਜਿੱਦਣ ਇੱਥੇ ਸਟੇਟ ਅਸੈਂਬਲੀ ਦੇ ਵਿੱਚੋਂ ਬਿੱਲ ਪਾਸ ਹੋਣਾ ਸੀ ਤੇ ਆਪਣੇ ਸਿੱਖ ਬਹੁਤ ਸਾਰੇ ਸਿੱਖ ਹੱਕ 'ਚ ਗਏ ਸੀ ਵੀ ਬਿੱਲ ਪਾਸ ਹੋ ਜਾਵੇ, ਪਰ ਉਸੇ ਸਮੇਂ ਕੁਝ ਤਿੰਨ ਸਿੱਖ ਇੱਦਾਂ ਦੇ ਵੀ ਸੀ ਜਿਹੜੇ ਇਹਦੇ ਬਿੱਲ ਦੇ ਉਲਟ ਵੀ ਗਏ ਸੀ, ਜਿਹੜਾ ਐਨ ਔਨ ਰਿਕਾਰਡਡ ਆ ਜਿਹੜਾ ਉਹਨਾਂ ਨੇ ਬੋਲ ਕੇ ਗਏ ਆ ਉੱਥੇ ਅੰਦਰ ਬਿੱਲ ਦੇ ਖਿਲਾਫ, ਉਹਨਾਂ ਦੇ ਵਿੱਚੋਂ ਇੱਕ ਬਾਬੇ ਰਵਿਦਾਸ ਦੇ ਨਾਂ ਤੇ ਬਣਿਆ ਹੋਇਆ ਗੁਰਦੁਆਰਾ ਵੀ ਸੀ। ਬਿਲਕੁਲ, ਮੈਂ ਉਹਦੇ ਨਾਂ ਤੇ ਵੀਡੀਓ ਵੀ ਦੇਖੀ ਜੀ। ਹਾਂਜੀ, ਉਹ ਵੀਡੀਓ ਤੁਸੀਂ ਦੇਖੋ, ਸਾਰਿਆਂ ਨੇ ਵੀਡੀਓ ਦੇਖੀ ਜਿਹ 'ਚ ਬੋਲ ਕੇ ਗਏ ਵੀ ਮੈਂ ਫਲਾਣੇ ਗੁਰਦੁਆਰੇ ਤੋਂ ਹਾਂ ਤੇ ਮੈਂ ਫਲਾਣਾ ਬੰਦਾ ਆ ਤੇ ਇੱਦਾਂ। ਖੈਰ ਉਹਨਾਂ ਨੇ ਟਵਿੱਟਰ ਤੇ ਇੱਕ ਟਵੀਟ ਵੀ ਕੀਤਾ ਸੀ ਉਹ ਬੰਦੇ ਦਾ ਨਾਮ ਲੈ ਕੇ, ਤੇ ਉਹਦੇ ਉਸ ਕਰਕੇ ਅਸੀਂ ਸੋਸ਼ਲ ਮੀਡੀਆ ਤੇ ਆਵਾਜ਼ ਚੁੱਕੀ ਸੀ ਕਿ ਇਹਨਾਂ ਲੋਕਾਂ ਨੂੰ ਥੋੜੀ ਬਹੁਤੀ ਆਪਣੇ ਗੁਰੂ ਸਿਧਾਂਤ ਦਾ ਦੇਖ ਲੈਣ। ਸਾਡਾ ਜਿਹੜਾ ਧਰਮ ਆ ਉਹ ਬਰਾਬਰੀ ਦਾ ਧਰਮ ਆ, ਅਸੀਂ ਗੁਰੂ ਮਹਾਰਾਜ ਨੇ ਤਾਂ ਸਪੈਸ਼ਲੀ ਜਿੱਦਾਂ ਇੰਗਲਿਸ਼ ਵਰਲਡ ਮੂੰਹ ਚੜੇ ਸਪੈਸ਼ਲੀ ਇਹਨਾਂ ਦੇ ਮਨੁਵਾਦ ਦਾ ਵਿਰੋਧ ਕੀਤਾ ਆ। ਤੁਸੀਂ ਜਦੋਂ ਦੱਸਦੇ ਸੀਗੇ ਵਿੱਚੋਂ ਇੱਕ ਗੱਲ ਮਿਸ ਕਰ ਗਿਆ ਸੀ, ਇੱਥੇ ਜਦੋਂ ਕਾਸਟ ਸਿਸਟਮ ਤੇ ਜਦੋਂ ਵਿਤਕਰਾ ਹੋਇਆ ਸੀ ਤੇ ਕੋਰਟ 'ਚ ਕੇਸ ਗਿਆ ਸੀ, ਤੁਸੀਂ ਇਹ ਗੱਲ ਦੱਸ ਗਏ, ਪਰ ਉੱਥੇ ਜੱਜ ਕੁਛ ਨਹੀਂ ਕਰ ਸਕਦਾ। ਜੱਜ ਕਿਉਂ ਨਹੀਂ ਸੀ ਕਰ ਸਕਦਾ? ਕਿਉਂਕਿ ਇਹਨਾਂ ਦੇ ਕਾਨੂੰਨ ਦੇ ਵਿੱਚ ਕਾਸਟ ਨਾਂ ਦਾ ਵਿਤਕਰੇ ਨਾਂ ਦੀ ਕੋਈ ਗੱਲ ਹੈ ਨਹੀਂ ਸੀ ਜੀ। ਬਿਲਕੁਲ, ਹਾਂ ਇਹ ਗੱਲ ਤੁਸੀਂ ਥੋੜੀ ਮਿਸ ਕਰ ਗਏ ਸੀ।
अपने कानून जो लिखा नहीं जो इदां दे केस जांदे सी ते जज बेवस हुंदे सी भी इन्हां दी सुनवाई किदां करिए उस सारे मसले नूं इह हल करन लई इह बिल आ। दूसरा बिल आ कि ब्राह्मणवाद ते मनुवाद दे सिस्टम ते सट पारदा, मतलब कि यह जात पात के विरुद्ध है बिल, जा मतलब कि जात पात का वितकरा हुंदा आ ते वितकरे नूं हटाउण लई बिल आ। जिहड़ा इन्हां दा मनुवादी इन्हां ने सिस्टम सिरजिया आ जां सिरजणा चाहुंदे जां हिंदू समराज का सिस्टम सिरजणा चाहुंदे आ, ਇਹ ਉਹਦੀ ਸਾਰੇ ਦੀ ਇਹ ਫੂਕ ਨਿਕਲਦੀ ਆ ਜੇ ਬਿੱਲ ਪਾਸ ਹੋ ਜਾਂਦਾ। ਜਿੱਦਾਂ ਕਿ ਭਾਜੀ ਇੰਦਰਜੀਤ ਨੇ ਦੱਸਿਆ ਵੀ ਕੈਲੀਫੋਰਨੀਆ 6ਵੀਂ ਦੁਨੀਆ ਦੀ ਸਭ ਤੋਂ ਵੱਡੀ ਇਕਨੋਮੀ ਆ, ਜੇ ਕਿਤੇ ਇਹ ਜੇ ਮਤਲਬ ਵੱਖਰਾ ਦੇਸ਼ ਬਣ ਜਾਵੇ ਤੇ ਦੁਨੀਆ ਦਾ 5ਵਾਂ ਕਿ 6ਵਾਂ ਦੇਸ਼ ਆ ਇਹ, ਮਤਲਬ ਇਕਨੋਮੀ ਦੇ ਜੀ ਪੀ ਡੀ ਦੇ ਦਰਜੇ ਤੇ। ਤੇ ਉਸ ਸਟੇਟ ਦੇ ਵਿੱਚੋਂ ਕੈਲੀਫੋਰਨੀਆ ਸਟੇਟ ਦੇ ਵਿੱਚੋਂ ਜਿਹਦੀ ਆਬਾਦੀ ਅਮੈਰੀਕਾ ਦੇ ਪੂਰੇ ਕੈਨੇਡਾ ਦੇ ਬਰਾਬਰ ਆ, ਬਹੁਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ, ਕੈਲੀਫੋਰਨੀਆ ਇਕੱਲੀ ਦੀ ਆਬਾਦੀ ਪੂਰੀ ਕੈਨੇਡਾ ਦੀ ਆਬਾਦੀ ਦੇ ਬਰਾਬਰ ਆ। ਉੱਥੋਂ ਜੇ ਪਾਸ ਇਹ ਬਿੱਲ ਹੋ ਜਾਂਦਾ, ਦੋ ਸਟੈਪ ਪਾਸ ਹੋ ਗਿਆ, ਇੱਕ ਸਟੈਪ ਰਹਿ ਗਿਆ, ਜੇ ਉਹ ਪਾਸ ਹੋ ਜਾਂਦਾ ਆ ਤੇ ਇਹ ਮਨੁਵਾਦੀ ਦੇ ਇਹਨਾਂ ਦੀ ਜਿਹੜਾ ਹਿੰਦੂ ਸਮਰਾਜ ਬਣਾਉਣਾ ਚਾਹੁੰਦੇ ਇਹਦੀ ਫੂਕ ਇੱਥੇ ਹੀ ਨਿਕਲ ਜਾਂਦੀ ਆ। ਦਰਸ਼ਕੋ ਬੜੀ ਸਪਸ਼ਟ ਜਿਹੀ ਗੱਲ ਆ, ਜਿਹੜੀ ਗੱਲ ਮੈਂ ਵੀ ਮਿਸ ਕਰ ਗਿਆ ਸੀ ਉਸ ਨੂੰ ਵੀ ਸਰਦਾਰ ਕੁਲਬੀਰ ਸਿੰਘ ਜੀ ਨੇ ਬਹੁਤ ਹੀ ਚੰਗੇ ਤਰੀਕੇ ਨਾਲ ਡਿਫਾਈਨ ਕੀਤਾ। ਮੈਂ ਉਸਨੂੰ ਫਿਰ ਦੁਬਾਰਾ ਕਹਿ ਦਾਂ ਕਿ ਜਿਸ ਵੇਲੇ ਅਮਰੀਕਾ ਦੇ ਕਾਨੂੰਨਾਂ ਵਿੱਚ ਲਿਖਿਆ ਰੇਸ, ਜੈਂਡਰ, ਰਿਲੀਜਨ, ਸੈਕਸੁਐਲਿਟੀ, ਨੈਸ਼ਨੈਲਿਟੀ, ਐਥਨੀਸਿਟੀ ਦੇ ਹਿਸਾਬ ਨਾਲ ਕੋਈ ਵਿਤਕਰਾ ਨਹੀਂ ਹੋਏਗਾ ਤੇ ਉੱਥੇ ਕਾਸਟ ਨਹੀਂ ਲਿਖਿਆ। ਤੇ ਜਦੋਂ ਕਾਸਟ ਦਾ ਵਿਤਕਰਾ ਹੁੰਦਾ ਤੇ ਜੱਜਾਂ ਕੋਲ ਕੇਸ ਜਾਂਦਾ ਤੇ ਜੱਜ ਹੱਥ ਖੜੇ ਕਰ ਦਿੰਦੇ ਨੇ ਕਿ ਵੀ ਸਾਡੇ ਕੋਲ ਤਾਂ ਇਸ ਵਿਤਕਰੇ ਦੇ ਸੰਬੰਧ ਵਿੱਚ ਜੱਜਮੈਂਟ ਦੇਣ ਦਾ ਕੋਈ ਅਧਿਕਾਰ ਹੀ ਨਹੀਂ, ਕਿਉਂਕਿ ਸਾਡੇ ਕਾਨਸਟੀਟਿਊਸ਼ਨ ਵਿੱਚ ਸਾਡੇ ਕਾਨੂੰਨ ਦੀ ਕਿਤਾਬ ਵਿੱਚ ਹੀ ਲਫ਼ਜ਼ ਨਹੀਂ ਹੈਗਾ। ਤੇ ਇਸ ਕਾਸਟ ਲਫ਼ਜ਼ ਨੂੰ ਐਂਟਰ ਕਰਾਉਣਾ ਕਿੰਨਾ ਅਹਿਮ ਹੈ, ਇਸ ਚੀਜ਼ ਤੇ ਸਰਦਾਰ ਕੁਲਬੀਰ ਸਿੰਘ ਜੀ ਨੇ ਤੁਹਾਡੇ ਸਾਹਮਣੇ ਬੜੀ ਸਪਸ਼ਟ ਗੱਲ ਕਰ ਦਿੱਤੀ ਕਿ ਜੇ ਐਂਟਰ ਹੋਏਗਾ ਤਾਂ ਹੀ ਇਸ ਦੇ ਵਿਤਕਰੇ ਖਤਮ ਹੋਣਗੇ। ਤੇ ਦੂਸਰੀ ਗੱਲ ਜਿਹੜੇ ਪਿੱਛੇ, ਕਿਉਂਕਿ ਲੋਕਾਂ ਦੀਆਂ ਗਵਾਹੀਆਂ ਉੱਥੇ ਲਈਆਂ ਜਾਂਦੀਆਂ ਨੇ, ਲੋਕਾਂ ਦੇ ਮਤ ਲਏ ਜਾਂਦੇ ਨੇ, ਤੇ ਉਹਨਾਂ ਨੇ ਦੱਸ ਦਿੱਤਾ ਕਿ ਭਗਤ ਰਵਿਦਾਸ ਜੀ ਦੇ ਇੱਕ ਸੰਸਥਾਨ ਤੋਂ ਵੀ ਹਮਾਇਤ ਵਿੱਚ ਆਏ ਸੀ, ਹੋਰ ਵੀ ਆਏ ਸੀ ਕਿ ਵੀ ਕਾਸਟਿਜ਼ਮ ਵਾਲੇ ਬਿੱਲ ਨਹੀਂ ਹੋਣੇ ਚਾਹੀਦੇ, ਨਹੀਂ ਹੋਣੇ ਚਾਹੀਦੇ। ਤੇ ਇਸ ਦੇ ਸੰਬੰਧ ਵਿੱਚ ਐਨ ਜੀ ਓ ਵੀ ਬੜੀਆਂ ਆਈਆਂ ਜਿਹੜੀਆਂ ਕਿ ਦਲਿਤਾਂ ਦੀਆਂ ਬਣੀਆਂ ਹੋਈਆਂ ਨੇ ਕਿ ਬਈ ਅਜਿਹੇ ਬਿੱਲ ਨਹੀਂ ਹੋਣੇ ਚਾਹੀਦੇ। ਤੇ ਸਮਝ ਲੈਣਾ ਚਾਹੀਦਾ ਬਈ ਅਕ੍ਰਿਤ ਘਣਤਾ ਦਾ ਲਫ਼ਜ਼ ਕਿੰਨਾ ਮਾਇਨੇ ਰੱਖਦਾ ਕਿ ਉਹ ਅਕ੍ਰਿਤ ਘਣਤਾ ਭਾਈ ਗੁਰਦਾਸ ਜੀ ਨੇ ਬੜੀ ਡਿਫਾਈਨ ਕੀਤੀ ਆ ਆਪਣੀ ਵਾਰ ਵਿੱਚ। ਤੇ ਉਹ ਅਜਿਹੀ ਅਕ੍ਰਿਤ ਘਣਤਾ ਕਿ ਕੁੱਤੇ ਦਾ ਮਾਸ ਵੀ ਖੋਪੜੀ, ਮਨੁੱਖ ਦੀ ਖੋਪੜੀ ਵਿੱਚ ਰੱਤ ਰੰਗੇ ਲਾਲ ਖੂਨ ਨਾਲ ਲਿਬੜੇ ਕੱਪੜੇ ਨਾਲ ਲਿਬੇੜ ਕੇ ਲੈ ਕੇ ਜਾ ਰਹੀ ਸੀ। ਤੇ ਉਹਨੂੰ ਪੁੱਛਦੇ ਨੇ ਕਿ ਬਈ ਇੰਨੀ ਗੰਦੀ ਚੀਜ਼ ਵੀ, ਇੰਨੀ ਗੰਦੀ ਮਲੀਨਤਾ ਨਾਲ ਤੂੰ ਲੈ ਕੇ ਜਾ ਰਹੀ ਹੈ, ਕੀ ਕਾਰਨ ਹੈ? ਤੇ ਉਹ ਕਹਿੰਦੀ ਹੈ ਕਿ ਇਹਨੂੰ ਕਿਸੇ ਅਕ੍ਰਿਤ ਘਣ ਦੀ ਨਜ਼ਰ ਨਾ ਲੱਗ ਜਾਏ। ਇਹ ਹੁੰਦੀ ਜੀ ਅਕ੍ਰਿਤ ਘਣਤਾ, ਤੇ ਅਜਿਹੀ ਅਕ੍ਰਿਤ ਘਣਤਾ ਕੁਛ ਇੱਕ ਸਿੱਖ ਆਗੂਆਂ ਨੇ ਵੀ ਕਰਨੀ ਚਾਹੀ, ਕੀਤੀ ਵੀ। ਉਸ ਸੰਬੰਧ ਵਿੱਚ ਸਰਦਾਰ ਇੰਦਰਜੀਤ ਸਿੰਘ ਜੀ ਨੇ ਬੜੇ ਠੋਸ ਕੰਮ ਕੀਤੇ ਨੇ, ਤੇ ਮੈਂ ਸਰਦਾਰ ਇੰਦਰਜੀਤ ਸਿੰਘ ਜੀ ਵੱਲ ਲੈ ਕੇ ਜਾਂਦਾ, ਆਪ ਸਾਰਿਆਂ ਨੂੰ ਆਪਣੇ ਦੱਸਣਗੇ। ਸਰਦਾਰ ਇੰਦਰਜੀਤ ਸਿੰਘ ਜੀ ਇਹ ਬਿੱਲ SB 403 ਦੇ ਸੰਬੰਧ ਵਿੱਚ ਜਿਹੜੀ ਸੈਨੇਟਰ ਨੇ ਬਿੱਲ ਪੇਸ਼ ਕੀਤਾ, ਪਹਿਲੇ ਸਟੈਪ ਵਿੱਚ ਪਾਸ ਵੀ ਕਰਾਇਆ, ਤੁਸੀਂ ਉਸਨੂੰ ਜਾਤੀ ਤੌਰ 'ਤੇ ਵੀ ਮਿਲੇ, ਤੁਸੀਂ ਉਸਨੂੰ ਪੜ੍ਹ ਕੇ ਵੀ ਪੁੱਛੇ ਕਿ ਹੈਲਪ ਕਿਵੇਂ ਕਰ ਸਕਦੇ ਹੋ ਵੀ ਪੁੱਛਿਆ ਤੁਸੀਂ ਵੀ, ਅਤੇ ਸਰਦਾਰ ਕੁਲਵੀਰ ਸਿੰਘ ਜੀ ਨੇ ਵੀ ਉਸ ਸੰਬੰਧ ਵਿੱਚ ਬਹੁਤ ਸਾਰਾ ਵਰਕ ਕੀਤਾ ਵੀ। ਥੋੜ੍ਹਾ ਜਿਹਾ ਉਸ ਤੋਂ ਦਰਸ਼ਕਾਂ ਨੂੰ ਜਾਣੂ ਕਰਾਓ ਕਿ ਕਿਸ ਢੰਗ ਨਾਲ ਗੁਰਦੁਆਰਿਆਂ ਤੋਂ ਵੀ ਭਾਰਤ ਸਰਕਾਰ ਮਤੇ ਲੈਣ ਵਿੱਚ ਕਾਮਯਾਬ ਹੋ ਗਈ ਸੀ, ਤੇ ਉਹਨਾਂ ਨੂੰ ਤੁਸੀਂ ਕਿਵੇਂ ਰਿਵਰਸ ਕਰਾਇਆ ਤੇ ਕੀ ਕੁਛ ਹੋਇਆ, ਉਸ ਤੇ ਚਾਨਣਾ ਪਾਓ ਤਾਂ ਜੋ ਕੈਲੀਫੋਰਨੀਆ ਦੇ ਤੇ ਅਮਰੀਕਾ ਦੀ ਸਿੱਖ ਡਾਇਸਪੋਰਾ ਜਿਹੜੀ ਟੀਮ ਹੈਗੀ ਹੈ ਉਹ ਅਵੇਅਰ ਹੋ ਸਕੇ ਤੇ ਉਹਨੂੰ ਪਤਾ ਚੱਲ ਸਕੇ ਕਿ ਵੀ ਅਸੀਂ ਕਰਨਾ ਕੀ ਹੈ। ਹਾਂਜੀ ਭਾਜੀ, ਜਿੱਥੋਂ ਤੱਕ ਸਵਾਲ ਹੈਗਾ ਕਿ ਜਿਹੜੀ ਸੈਨੇਟਰ ਲੇਡੀ ਹੈਗੀ ਆ ਆਇਸ਼ਾ ਬਿਹਾਵ,
अफगान मूल की औरत है जी आ पर उसनू इतो अमेरिकन जेडे लोग फ्रीमोंट तो ही उन्होंने वह अडोप्ट किया आलिया पड़ोसिया उसनू अमेरिकन ने हैगी अफगान मूल की आ पर पालिया पलोसिया उसका सारा जी परवरिश है वह अमेरिकन पेरेंट्स ने की सी वह बिल लैके आई है तो असी उसनू उन्होंने ऑफिस के जाके मिले से कोई तीन क हफ्ते चार चार हफ्ते पहल की गल हैगी तीन चार हफ्ते साढ़े नाल इतों जोड़े अमरीका एक फेमस सिख लीडर है सरदार गुरमीत सिंह खालसा वह मेरे नाल गए से असी दोहे जाके मिले से असी अपनिया सेवावान जो भी असी कर सकते हैं असी उन्होंने करन नहीं कहा भी सानू दसो असी की कर सकते हैं तो असी वह कुछ करन तैयार हाँ जो साड़ी जो कुछ असी कर सकांगे ते साढ़े नाल अमरीकन सिख कौंसल काफ़ी चंगी ऑर्गेनाइजेशन है ये तकरीबन 70 के करीब गुरुद्वारे इन्हां दे मैंबर ने काफ़ी काम करते हैं वो सिखी दे उत्ते वह भी असी उन्हां दे नाल ही काम करते हैं उन्हां वल्लों भी सानू पूरा सहयोग सीगा इस मसले के उत्ते सो असी उन्होंने सानू कुछ क गल्लां कहियां जिहड़ियां कि असी तुहाडे नाल मैं जारी रख रहे हैं कि एक तो यह आ कि सिखां दे कुछ गुरद्वारियां वल्लों यह प्रचारिया जा रहा कांग्रेस या असैम्बली मैंबर्स नू फोन या चिट्ठियां भी लिखिया गई कि सिख इस बिल के खिलाफ ने जी कि साढ़े वास्ते बहुत शर्म की गल सी यही अकृतकंता सी यही अकृतकंता सी ठीक है दूजा जी कि मतलब इस तो बड़ी अकृतकंता की जी गल इस गल तो अंदाजा लाओ कि मनुवादी ताकत जेड़ियां कह रही ने कि बिल पास नहीं होना चाहिए वह असैम्बली मैंबर कॉलां करके उन्होंने ईमेल लिख के ये कह रही ने कि यह साढ़े धार्मिक ग्रंथा के उत्ते हमला यह बिल साढ़े धार्मिक ग्रंथा के उत्ते हमला ठीक है जी तो धार्मिक ग्रंथ की ने मनु समृति थोड़े सामने आ होर इन्हां दे महाभारत लै लो कि करन दा अंगूठा मंग लिया सीगा वह शूदर सी इह जिहा कुछ बहुत मनुवादी ग्रंथां दे विच भरिया पिया सो एक पासे तां गुरु नानक ने इस जात बात नूं ब्राह्मणिकल सिस्टम नूं बिल्कुल रिजैक्ट किया इत्थे गुरुद्वारे ते कागज सिख जेड़े वैसे अपने आप नूं खालिस्तानी कहिंदे ने सिख असी सिख राज लैना चाहुंदे आ हालांकि आपां पहलां डिस्कशन कर चुके हैं कि वह किहो जिहे खालिस्तानी ने उहदे उत्ते आपां अज ज़्यादा डिस्कशन जां उस डिटेल च नहीं जावांगे उह इह चिट्ठियां लिख रहे ने कि सिख इस बिल दे खिलाफ ने सो उह जिहड़े सैनेटर सीगे उह भी बड़ा शॉक्ड सीगे कि सिखां वल्लों इहो जिहा क्यों हो रहा जो यह गल पबलिक सिखा आईया तो प्रैशर आया पंज एहोजे गुरद्वारा साहबान नाम आए ने जिन्हों वालों चिट्ठिया लिखिया गई कि असी इस बिल के खिलाफ हाँ असी इस सपोर्ट नहीं करते सिख भी इस बिल के खिलाफ ने जो प्रैशर आया तो उन्होंने हुण उन्होंने तीन ने अपन जिहड़ियां लैटर से वापस लै लिया राइट तो उन्होंने कहा कि असी इस बिल की सपोर्ट करते हैं पर दो ने कहा कि असी हले भी न्यूट्रल रहना चाहते हैं अच्छा हाँ सो अज की जी डेट अज वह बिल जड़ा है जी असैम्बली जुडिशरी कमेटी आ उस दे 11 मैंबर ने उन्हें 11-0 के नालों बिल अज पास करता क्या बात हुण उस दी वोटिंग जिहड़ी आ उह असैम्बली दे विच होणी आ ते साडी सारे सिखां नूं जिन्ने भी सिख कैलीफोर्निया दे विच रहिंदे ने उन्हां नूं बेनती आ कि उह वध तों वध अपने कांग्रेस मैंबरस नूं असैम्बली मैंबर जिहड़े ने कांग्रेस मेरे मूँह चों निकल गया ते असैम्बली मैंबरस कहा जांदा असैम्बली मैन ने जां असैम्बली वूमेन ने उन्हां नूं कॉलां भी करो ईमेल्स भी लिखो जे तुसी फिजिकली उन्हां दे दफ्तरां दे विच जा सकदे हो क्योंकि हरेक डिस्ट्रिक्ट दे विच उन्हां दा अपना दफ्तर हुंदा उत्थे जा के प्रैशराइज करो कि सिख इस बिल दे हक च ने असी कास्टिज़म दे विरोधी हाँ
ਤੇ ਇਹ ਬਿੱਲ ਨੂੰ ਜਿੰਨਾ ਵੀ ਪੋਸੀਬਿਲਿਟੀ ਹੋ ਸਕੇ ਹਾਈ ਪਰਸੈਂਟੇਜ ਦੇ ਵਿੱਚ ਪਾਸ ਕਰਵਾਓ। ਬਹੁਤ ਕੁਝ ਕੀ ਸਰਦਾਰ ਇੰਦਰਜੀਤ ਸਿੰਘ ਜੀ, ਅਸੀਂ ਮੈਨੂੰ ਪਤਾ ਨਹੀਂ USA ਦੇ, ਕਿਉਂਕਿ ਤੁਹਾਡੇ ਰੂਲ ਬੜੇ ਸਖਤ ਨੇ, ਕਾਨੂੰਨ ਬੜੇ ਸਖਤ ਨੇ, ਕੀ ਉਹ ਦੋ ਗੁਰਦੁਆਰਿਆਂ ਨੂੰ ਆਈਡੈਂਟੀਫਾਈ ਕਰ ਸਕਦੇ ਆ ਜਿਨ੍ਹਾਂ ਨੇ ਹਲੇ ਵੀ ਕਿਹਾ ਕਿ ਅਸੀਂ ਨਿਊਟਰਲ ਰਹਿੰਦੇ ਆ? ਉਹ ਗੁਰਦੁਆਰੇ ਆਈਡੈਂਟੀਫਾਈ ਹੋ ਜਾਣਗੇ ਜੀ, ਹਾਂ ਕੋਈ ਰੌਲਾ ਨਹੀਂ ਹੋ ਜਾਣਗੇ। ਚਲੋ, ਮੇਰੀ ਹੁਣ ਇੱਕ ਰਿਕੁਐਸਟ ਹੈ ਕੈਲੀਫੋਰਨੀਆ ਦੇ ਸਿੱਖਾਂ ਨੂੰ, ਕਿ ਜਿਵੇਂ ਸਰਦਾਰ ਇੰਦਰਜੀਤ ਸਿੰਘ ਜੀ ਨੇ ਕਿਹਾ, ਅੱਜ ਦੇ ਸਾਰੇ ਐਪੀਸੋਡ ਨੂੰ ਮੈਂ ਕੈਲੀਫੋਰਨੀਆ ਦੇ ਗੁਰਸਿੱਖਾਂ ਨੂੰ ਉਹਨਾਂ ਦੇ ਚਰਨਾਂ ਵਿੱਚ ਪੇਸ਼ ਕਰਨਾ ਚਾਹੁੰਦਾ ਇਸ ਬੇਨਤੀ ਨਾਲ ਕਿ ਆਪਣੇ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਤੋਂ ਲਿਖਤ ਵਿੱਚ ਮਤੇ ਪਾਸ ਕਰਵਾ ਕੇ ਭਿਜਵਾਓ ਕਿ ਸਾਡਾ ਗੁਰਦੁਆਰਾ ਬਿੱਲ SB 403 ਦੀ ਹਮਾਇਤ ਕਰਦਾ, ਅਮਰੀਕਾ ਵਿੱਚ ਕਾਸਟਿਜ਼ਮ ਨਹੀਂ ਹੋਣਾ ਚਾਹੀਦਾ। ਬਿਲਕੁਲ ਇਸ ਚੀਜ਼ ਨੂੰ ਲਿਖਾਓ ਤੇ ਕਹੋ ਕਿ ਕਾਸਟ ਅਮਰੀਕਾ ਦੇ ਉਹਦੇ ਵਿੱਚ ਲਿਖਿਆ ਜਾਏ ਤਾਂ ਜੋ ਕਾਨੂੰਨੀ ਤੌਰ ਤੇ ਜਿਹੜੇ ਵਿਤਕਰੇ ਹੁੰਦੇ ਨੇ ਉਹ ਖਤਮ ਕਰਵਾਏ ਜਾ ਸਕਣ। ਜੇ ਅਸੀਂ ਅਮਰੀਕਾ ਵਿੱਚ, ਤੁਸੀਂ ਇਹ ਦੇਖੋ ਕਿ ਪੂਰਾ ਭਾਰਤ ਤੇ ਪੂਰਾ ਭਾਰਤ ਦਾ ਹਿੰਦੁੱਤਵੀ ਰਾਸ਼ਟਰਵਾਦੀ ਮਨੂਵਾਦੀ ਜਿਹੜਾ ਡਾਇਸਪੋਰਾ ਇੰਟਰਨੈਸ਼ਨਲ ਲੈਵਲ ਤੇ ਰਹਿ ਰਿਹਾ, ਉਹ ਕਾਸਟਿਜ਼ਮ ਨੂੰ ਕਾਇਮ ਰੱਖਣ ਲਈ ਇਕਮੁੱਠ ਹੋ ਕੇ ਇੱਥੋਂ ਤੱਕ ਪਹੁੰਚ ਗਿਆ ਕਿ ਉਹ ਅਮਰੀਕਾ ਹੀ ਜਾ ਕੇ ਕਹਿਣ ਦੀ ਜ਼ਰੂਰਤ ਕਰ ਰਿਹਾ ਕਿ ਵੀ ਸਾਡੇ ਧਾਰਮਿਕ ਗ੍ਰੰਥਾਂ ਦੇ ਖਿਲਾਫ ਹੈ, ਤੇ ਅਮਰੀਕਾ ਉਹਨਾਂ ਦੇ ਧਾਰਮਿਕ ਗ੍ਰੰਥਾਂ ਨਾਲ ਨਹੀਂ ਬਣਾਇਆ ਹੋਇਆ, ਨਾ ਬਣਿਆ ਹੋਇਆ, ਨਾ ਉਹਦੀ ਕੋਈ ਦੇਣਦਾਰੀ ਹੈ, ਨਾ ਕੋਈ ਲੈਣਦਾਰੀ ਹੈ, ਉਹ ਆਪਣੇ ਸਿਟੀਜ਼ਨ ਲਈ ਹੈ, ਆਪਣੇ ਕਾਨੂੰਨਾਂ ਲਈ ਹੈ। ਤੇ ਜੇ ਉੱਥੇ ਜਾ ਕੇ ਇੰਨੀ ਹਿਮਾਕਤ ਕਰ ਸਕਦੇ ਨੇ ਤੇ ਭਾਈ ਫਿਰ ਤੁਸੀਂ ਕਿਉਂ ਨਹੀਂ ਕਹਿ ਸਕਦੇ ਕਿ ਅਸੀਂ ਤਾਂ ਕਾਸਟਿਜ਼ਮ ਦੇ ਖਿਲਾਫ ਖੜੇ ਹਾਂ ਜੀ, ਅਸੀਂ ਨਹੀਂ ਮੰਨਦੇ, ਰੇਸਿਜ਼ਮ ਦੇ ਖਿਲਾਫ ਖੜੇ ਹਾਂ। ਇਹ ਗੱਲਾਂ ਕਹਿਣੀਆਂ ਪੈਣਗੀਆਂ, ਔਰ ਜਿਹੜਾ ਸਿੱਖ ਇਹ ਗੱਲ ਨਹੀਂ ਕਹੇਗਾ, ਜਿਹੜਾ ਗੁਰਦੁਆਰਾ ਮਤਾ ਪਾਸ ਨਹੀਂ ਕਰੇਗਾ, ਔਰ ਜਿਹੜਾ NGO ਸਿੱਖ NGO ਮਤਾ ਪਾਸ ਕਰਕੇ ਨਹੀਂ ਭੇਜੇਗਾ, ਇੰਡੀਵਿਜੁਅਲੀ ਸਿੱਖ ਵੋਟਰ ਵੀ ਜੇ ਆਪਣੇ ਅਸੈਂਬਲੀ ਮੈਨ ਜਾਂ ਵੂਮੈਨ ਨੂੰ ਇਹ ਟੈਲੀਫੋਨ ਜਾਂ ਈਮੇਲ ਨਹੀਂ ਕਰੇਗਾ, ਉਹ ਸਾਰੇ ਹੀ ਗੁਰੂ ਨਾਨਕ ਨਾਲ, ਗੁਰੂ ਨਾਨਕ ਦੇ ਸਿਧਾਂਤ ਨਾਲ, ਸਿੱਖੀ ਨਾਲ ਤੇ ਪੰਥ ਨਾਲ ਅਕ੍ਰਿਤ ਘਨਤਾ ਕਰਾਂਗੇ। ਬਾਕੀਆਂ ਦਾ ਕੋਈ ਠੇਕਾ ਲੈਣ ਦੀ ਸਾਨੂੰ ਲੋੜ ਨਹੀਂ, ਅਸੀਂ ਆਪੋ ਆਪਣੀ ਗੱਲ ਤਾਂ ਕਰੀਏ ਨਾ। ਤੁਸੀਂ ਸੁਤੰਤਰ ਦੇਸ਼ ਦੇ ਨਾਗਰਿਕ ਹੋ, ਜੇ ਤੁਸੀਂ ਉੱਥੇ ਹਿੰਦੂ ਰਾਸ਼ਟਰਵਾਦੀਆਂ ਨੂੰ ਪਛਾੜ ਲੈਂਦੇ ਹੋ, ਕਾਸਟਿਜ਼ਮ ਨੂੰ ਪਛਾੜ ਦਿੰਦੇ ਹੋ, ਤੇ ਯਕੀਨਨ ਉਸਦਾ ਅਸਰ ਜਿਹੜੀ ਨਵੀਂ ਸੰਸਦ ਦੇ ਉੱਤੇ ਸੰਗੋਲ ਗੱਡਿਆ ਗਿਆ ਤੇ ਰਾਜਦੰਡ ਪ੍ਰਵਾਨਿਤ ਕੀਤਾ ਗਿਆ, ਜਿਸ ਵਿੱਚ ਤੁਹਾਡੇ ਸਰਸਾ ਵਰਗੇ, ਦਿੱਲੀ ਵਰਗੀ ਕਮੇਟੀ ਦੀ ਵੀ ਹਿਮਾਇਤ ਹੈ, ਤੇ ਸੁਖਬੀਰ ਬਾਦਲ ਤੇ ਹਰਸਿਮਰਤ ਵਰਗੇ ਪਾਰਟੀਆਂ ਦੀ ਵੀ ਹਿਮਾਇਤ ਹੈ, ਤੇ ਸਿਮਰਨਜੀਤ ਸਿੰਘ ਮਾਨ ਵਰਗਿਆਂ ਦੀ ਵੀ ਹਿਮਾਇਤ ਹੈ। ਯਾਦ ਰੱਖਿਆ, ਜੇ ਭੁੱਲਿਆ ਜੇ ਨਾ, ਉਹਨਾਂ ਨੂੰ ਤੁਸੀਂ ਇੰਜ ਪਛਾੜ ਸਕਦੇ ਹੋ ਜੇ ਕੈਲੀਫੋਰਨੀਆ ਵਿੱਚ ਤੁਸੀਂ ਹਰਾ ਰਿਹਾ। ਤੇ ਮੈਂ ਇੱਕ ਬੇਨਤੀ ਕਰਦੇ ਹੋਏ ਅੱਜ ਦਾ ਐਪੀਸੋਡ ਤੁਹਾਨੂੰ ਤੁਹਾਡੇ ਚਰਨਾਂ ਵਿੱਚ, ਅਮਰੀਕਨ ਕੈਲੀਫੋਰਨੀਆ ਦੇ ਸਿੱਖਾਂ ਦੇ ਖਾਸ ਤੌਰ ਤੇ ਚਰਨਾਂ ਵਿੱਚ ਪੇਸ਼ ਕਰਦਾ। ਤੇ ਅੰਤ ਵਿੱਚ ਇੱਕ ਗੱਲ ਹੋਰ ਸਰਦਾਰ ਕੁਲਬੀਰ ਸਿੰਘ ਜੀ ਤੋਂ ਪੁੱਛਣਾ ਚਾਹੁੰਦਾ। ਸਰਦਾਰ ਕੁਲਬੀਰ ਸਿੰਘ ਜੀ, ਅਸੀਂ ਪ੍ਰਭਾਵ ਵੀ ਦੇਖ ਲਏ, ਅਸਰ ਵੀ ਦੇਖ ਲਏ, ਕਰਨਾ ਕੀ ਚਾਹੀਦਾ ਉਹ ਵੀ ਦੇਖ ਲਿਆ, ਕੀ ਕੁਛ ਅਜਿਹਾ ਹੋਰ ਕਿਸੇ ਲੈਵਲ ਤੇ ਵੀ ਕੀਤਾ ਜਾ ਸਕਦਾ ਸਿੱਖਾਂ ਵੱਲੋਂ ਜਾਂ ਹੋ ਰਿਹਾ? ਮੈਂ ਇੱਕ ਹੋਰ ਸ਼ਟਲ ਦੇ ਸ਼ਟਲ ਸਿਟੀ ਦੇ ਵਿੱਚ ਮਤਾ ਪਾਸ ਕੀਤਾ ਆ ਕਾਸਟ ਸਿਸਟਮ ਦੇ ਵਿਰੁੱਧ। ਉੱਥੇ ਵੀ ਇਹਨਾਂ ਨੇ ਆਣ ਕੇ ਬਹੁਤ ਹੱਲਾ ਗੱਲਾ ਕੀਤਾ ਸੀ, ਬਹੁਤ ਰੌਲਾ ਗੌਲਾ ਪਾਇਆ ਸੀ, ਬੋਲਣ ਨਹੀਂ ਸੀ ਦਿੰਦੇ, ਅਖੀਰੀ ਇਹਨਾਂ ਨੂੰ ਸਖ਼ਤੀ ਨਾਲ ਚੁੱਪ ਕਰਾਇਆ ਗਿਆ ਜਿਹੜੇ ਅੰਦਰ ਦਰਸ਼ਕ ਆਏ ਸੀ ਵਿਰੋਧ ਕਰਨ ਨੂੰ। ਪਰ ਇੱਕ ਗੱਲ, ਇੱਕ ਦੋ ਗੱਲਾਂ ਮੈਂ ਹੋਰ ਤੁਹਾਨੂੰ ਇੱਥੇ ਇਸੇ ਵਿੱਚ ਹੀ ਐਡ ਕਰ ਦੇਣੀ ਚਾਹੁੰਦੇ ਆ ਕਿ ਹਿੰਦੂ ਧਰਮ ਦਾ ਜਿਹੜਾ ਮੁੱਢ ਆ ਜਾਂ ਜੜ ਆ ਜਾਂ ਨੀਂਹ ਆ, ਉਹ ਰੱਖੀ ਇਹ ਵਿਤਕਰੇ ਦੇ ਆਧਾਰ ਤੇ ਆ। ਇਹ ਜਿੱਦਾਂ ਭਾਈ ਇੰਦਰਜੀਤ ਨੇ ਜ਼ਿਕਰ ਕੀਤਾ ਕਿ ਮਹਾਂਭਾਰਤ ਵਿੱਚ ਦਰੋਣਾਚਾਰੀਆਂ ਨੇ ਕਲਵੇ ਦਾ ਅੰਗੂਠਾ ਮੰਗ ਲਿਆ ਸੀ, ਵੀ ਇਹ ਕਿਤੇ ਬਈ ਜਿਹੜਾ ਕੋਈ ਭੀਲ ਜਾਂ ਕੋਈ ਜੋ ਵੀ ਆਦਿਵਾਸੀ ਆ ਉਹ ਬਰਾਬਰ ਦਾ ਕੋਈ ਯੋਧਾ ਨਾ ਬਣ ਜਾਵੇ। ਥੋੜੇ ਦਿਨਾਂ ਪਹਿਲਾਂ ਹੀ ਆਪਣੇ ਦੂਸਰਾ ਬਹੁਤ ਵੀਡੀਓ ਵਾਇਰਲ ਹੋਈ ਆ ਸਿਰ ਚ ਮੂਤਣ ਦੀਆਂ ਦਲਿਤਾਂ ਦੇ। ਜੇ ਮੈਂ ਤੁਹਾਨੂੰ ਇੱਥੇ ਦਰਸ਼ਕਾਂ ਦੀ ਜਾਣਕਾਰੀ ਲਈ ਦੱਸਦਾ ਵਾ ਵੀ ਇਹ ਮਨੁਸਿਮ੍ਰਤੀ ਦੇ ਵਿੱਚ ਲਿਖਿਆ ਹੋਇਆ ਇਹ ਸਿਰ ਚ ਮੂਤਣਾ ਤੇ ਮੁੰਡਣਾ ਸਜ਼ਾ ਦੇਣ ਦਾ, ਇਹ ਉਹਦਾ ਚੈਪਟਰ ਨੰਬਰ ਮਨੁਸਿਮ੍ਰਤੀ ਦਾ ਚੈਪਟਰ ਨੰਬਰ 8 ਸਲੋਕ ਨੰਬਰ 375।
ਉਹਦੇ ਵਿੱਚ ਲਿਖਿਆ ਹੋਇਆ ਕਿ ਜੇ ਕਿਸੇ ਨੇ ਕੋਈ ਗਲਤੀ ਕੀਤੀ ਆ ਤੇ ਉਹਦਾ ਸਿਰ ਗਧੇ ਦੇ ਮੂਤ ਦੇ ਨਾਲ ਜਾਂ ਉਹਦੀ ਮਨ ਦੇ ਨਾਲ ਜਾਂ ਉਹਦੇ ਫੋਸ ਨਾਲ ਮਲ ਕੇ ਮੁੰਨ ਦੇਣਾ ਚਾਹੀਦਾ। ਮਤਲਬ ਕਿ ਇਹਨਾਂ ਦੇ ਇਹ ਸਾਰਾ ਕੁਛ ਜਾਂ ਗਧੇ ਦੇ ਸਿਰ 'ਚ ਮੂਤਣਾ ਇਹ ਵੀ ਇਹਨਾਂ ਦੇ ਗ੍ਰੰਥਾਂ ਵਿੱਚ ਲਿਖਿਆ ਹੋਇਆ ਆ। ਉਹਦਾ ਉਹੀ ਮੈਂ ਤੁਹਾਨੂੰ ਦੱਸਿਆ। ਦੂਸਰਾ ਚੈਪਟਰ ਨੰਬਰ 8 ਸਲੋਕ ਨੰਬਰ 375 ਤੇ ਦੂਸਰਾ ਨੰਬਰ ਚੈਪਟਰ ਨੰਬਰ 8 ਸਲੋਕ ਨੰਬਰ 384 ਤੇ ਇਹ ਦੋਨੇ ਚੀਜ਼ ਦੋਨੇ ਥਾਂ ਤੇ ਲਿਖਿਆ ਹੋਇਆ ਸਿਰ 'ਚ ਮੂਤਣ ਵਾਲੀ ਗੱਲ ਵੀ ਸਿਰ 'ਚ ਮੂਤਣਾ ਜਾਂ ਕਿਉਂ ਦਾ ਮਲ ਮੰਨ ਕੇ ਉਹਦਾ ਇਹਨਾਂ ਦੇ ਜਿਹਨੂੰ ਸਜ਼ਾ ਦਿੰਦੇ ਆ ਤੇ ਉਹ ਗੰਦ ਮੰਦ ਸਿਰ 'ਤੇ ਮਲ ਕੇ ਉਹ ਸਿਰ ਮੁੰਨ ਦਿੰਦੇ ਆ ਇਹਨਾਂ ਦੀ, ਇਹ ਆਪਾਂ ਆਮ ਹੀ ਦੇਖਿਆ ਆ। ਜਿਹੜਾ ਹਿੰਦੂਤਵ ਦਾ ਸਿਸਟਮ ਆ ਉਹ ਸਿਰ ਦਾ ਸਾਰਾ ਵਿਤਕੇ ਤੇ ਖੜਾ ਤੇ ਜਾਤ ਪਾਤ ਦੇ ਸਿਸਟਮ ਤੇ ਖੜਾ ਆ, ਉੱਚ ਨੀਮ ਦੇ ਸਿਸਟਮ ਤੇ ਖੜਾ। ਅਸੀਂ ਸਿੱਖਾਂ ਨੂੰ ਅਮਰੀਕਾ ਦੇ ਖਾਸ ਕਰਕੇ ਕੈਲੀਫੋਰਨੀਆ ਸਿੱਖਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਬਿੱਲ ਦਾ ਸਾਥ ਦੇਣ ਤੇ ਤਾਂ ਕਿ ਇਹ ਬਿੱਲ ਜਿਹੜਾ 2 ਟਰਮਾਂ ਚੋਂ ਨਿਕਲ ਚੁੱਕਾ, ਤੀਸਰੀ ਟਰਮ ਚੋਂ ਵੀ ਪਾਸ ਹੋ ਜਾਵੇ। ਸਰਦਾਰ ਕੁਲਵੀਰ ਸਿੰਘ ਜੀ ਦਾ ਮੈਂ ਖਾਸ ਤੌਰ ਤੇ ਤੁਹਾਨੂੰ ਆਦੀਆਂ ਉਹਨਾਂ ਨੇ 2 ਸ਼ਲੋਕ ਦੱਸੇ। ਜਿਹੜੀ ਇਹ ਗੱਲ ਸਰਦਾਰ ਕੁਲਵੀਰ ਸਿੰਘ ਜੀ ਨੇ ਦੱਸੀ ਇਸਦਾ ਪ੍ਰਤੱਖ ਉਦਾਹਰਣ ਪਿਛਲੇ 1 ਹਫ਼ਤੇ ਤੋਂ ਭਾਰਤ ਵਿੱਚ ਚੱਲ ਰਿਹਾ। ਭਾਰਤ ਵਿੱਚ ST ਦਾ ਸਭ ਤੋਂ ਜ਼ਿਆਦਾ ਵੋਟ 21% ਮੱਧ ਪ੍ਰਦੇਸ਼ ਵਿੱਚ ਹੈ ਤੇ ਸਭ ਤੋਂ ਜ਼ਿਆਦਾ ST ਦੇ ਖਿਲਾਫ ਕ੍ਰਾਈਮ ਵੀ ਮੱਧ ਪ੍ਰਦੇਸ਼ ਵਿੱਚ ਨੇ। 33,000 ਕੇਸ ਰਜਿਸਟਰ ਨੇ ਕ੍ਰਾਈਮ ਦੇ ਤੇ ਇਸੇ ਦੇ ਨਾਲ ਨਾਲ ਹੀ ਉੱਥੇ ਅੱਜ ਵੀ ਦਲਿਤਾਂ ਨੂੰ ਮੋਟਰਸਾਈਕਲ ਤੇ ਜਾਂ ਚੰਗੇ ਕੱਪੜੇ ਜਾਂ ਜੁੱਤੀ ਪਾ ਕੇ ਉੱਚ ਵਰਗ ਦੇ ਦਹਿਲੀਜ ਦੇ ਸਾਹਮਣੇ ਤੋਂ ਨਿਕਲਣ ਤੋਂ ਮਨਾਹੀ ਹੈ। ਦਬੰਗਗਿਰੀ ਕੀਤੀ ਜਾਂਦੀ ਹੈ, ਕੁੱਟੇ ਜਾਂਦੇ ਨੇ। ਮਾਮਲਾ ਮੇਰੀ ਵੀਡੀਓ ਵੀ ਚੱਲ ਰਹੀ ਹੈ ਬੁੰਦੇਲਖੰਡ ਦਾ, ਜੁਝਾਰ ਨਗਰ ਥਾਣੇ ਦਾ ਅੱਜ ਪਿਆ, ਦੱਬ ਕੇ ਕੁੱਟਿਆ ਗਿਆ। ਫਿਰ ਇਤਨਾ ਹੀ ਨਹੀਂ, ਸਿੱਧੀ ਦੇ ਜਿਹੜੇ MLA ਦੇ ਪ੍ਰਤੀਨਿਧ ਨੇ, ਜਿਵੇਂ ਅਸੀਂ ਪੰਜਾਬ ਵਿੱਚ ਕਹਿੰਦੇ ਹਾਂ ਹਲਕਾ ਇੰਚਾਰਜ, ਉੱਥੇ MLA ਆਪਣੇ ਕੰਮ ਕਰਨ ਲਈ ਹਲਕਾ ਇੰਚਾਰਜ ਨਿਯੁਕਤ ਕਰਦਾ, ਵਿਧਾਇਕ ਪ੍ਰਤੀਨਿਧ ਉਹਨੂੰ ਕਿਹਾ ਜਾਂਦਾ। ਉਹ ਸ੍ਰੀ ਸ਼ੁਕਲਾ ST ਸਮੁਦਾਇ ਦੇ ਨੌਜਵਾਨ ਦੇ ਮੂੰਹ ਤੇ ਮੂੰਹ ਦਾ ਪਿਆ ਔਰ ਉਸਦੇ ਖਿਲਾਫ ਹਾਲੇ ਤੱਕ ਇਹਨਾਂ ਦੋਨਾਂ ਕੇਸਾਂ ਵਿੱਚ ਕੋਈ ਸੋਲਿਡ ਕਾਰਵਾਈ ਨਹੀਂ ਹੋਈ ਹੈ, ਐਫੀਡੇਵਿਟ ਦੇ ਦਿੱਤੇ ਗਏ ਨੇ। ਤੇ ਇਹੀ ਸੰਗੋਲ ਭਾਰਤ ਦੀ ਸੰਸਦ ਵਿੱਚ ਕੱਢ ਦਿੱਤਾ ਗਿਆ ਤੇ ਰਾਜਦੰਡ ਸਥਾਪਿਤ ਕਰਵਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਉਸੇ ਦਾ ਹੀ ਤੀਸਰਾ ਰੂਪ ਸਾਹਮਣੇ ਆ ਰਿਹਾ, ਜਿਹੜਾ ਇਹ ਆ ਰਿਹਾ UCC, ਜਿਹਦੇ ਹੱਕ ਵਿੱਚ ਮੈਂ ਤੁਹਾਨੂੰ ਦੱਸ ਚੁੱਕਾ ਕਿ ਸਾਰੇ ਖੜੇ ਨੇ। ਕਿਸੇ ਨੇ ਵੀ ਹਲੇ ਪਾਰਲੀਮੈਂਟ ਵਿੱਚ ਵੀ ਸਿੱਖ ਨੇ ਵਿਰੋਧ ਦਰਜ ਨਹੀਂ ਕਰਾਇਆ, ਕਿਸੇ ਪਾਰਲੀਮੈਂਟੇਰੀਅਨ ਸਿੱਖ ਨੇ ਵੀ ਤਾਂ ਕਿਸੇ ਸਿੱਖ ਸੰਸਥਾ ਨੇ ਵੀ UCC ਦੇ ਅੰਗੇਸਟ ਸੰਸਥਾ ਵੱਲੋਂ ਮਤਾ ਪਾਸ ਕਰਕੇ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਜਾਂ ਸਾਰੇ ਤਖ਼ਤਾਂ ਵੱਲੋਂ ਜਾਂ SGPC ਵੱਲੋਂ ਜਾਂ DGPC ਵੱਲੋਂ ਜਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਸੱਚਖੰਡ ਬੋਰਡ ਜਾਂ ਹਜ਼ੂਰ ਸਾਹਿਬ ਬੋਰਡ, ਕਿਸੇ ਵੀ ਸਿੰਘ ਸਭਾਵਾਂ ਵੱਲੋਂ ਕਿਸੇ ਵੱਲੋਂ ਵੀ ਮਤਾ ਪਾਸ ਨਹੀਂ ਕੀਤਾ ਗਿਆ UCC ਦੇ ਅੰਗੇਸਟ, ਜਿਹੜਾ ਇਹ ਅਧਿਕਾਰ ਦਏਗਾ। ਤੇ ਉਸ ਵੱਲ ਸਰਦਾਰ ਕੁਲਵੀਰ ਸਿੰਘ ਜੀ ਨੇ ਬੜੀ ਸਪਸ਼ਟਤਾ ਨਾਲ ਆਈਡੈਂਟੀਫਾਈ ਕਰ ਦਿੱਤਾ ਕਿ ਕਿਉਂ ਤੇ ਕਿਵੇਂ ਇਸ ਮੁੱਦੇ ਤੇ ਸਿੱਖ ਡਾਇਸਪੋਰਾ ਨੂੰ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਕੈਲੀਫੋਰਨੀਆ ਦੇ ਸਿੱਖਾਂ ਨੂੰ ਸਜਗ ਹੋ ਜਾਣਾ ਚਾਹੀਦਾ। ਨਾਲ ਇੱਕ ਗੱਲ ਹੋਰ ਉਹਨਾਂ ਨੇ ਕਹੀ ਆ, ਮੈਂ ਜਿਵੇਂ ਬੇਨਤੀ ਕੀਤੀ ਸੀ ਉਸ ਬੇਨਤੀ ਨੂੰ ਵੀ ਮੈਂ ਨਾਲ ਜੋੜ ਦਿੰਦਾ ਕਿ ਸਿਟੀ ਕੌਂਸਲ ਵੱਲੋਂ ਵੀ ਸਿਟੀ ਵੱਲੋਂ ਵੀ ਮਤੇ ਪਾਸ ਕਰਕੇ ਭੇਜੇ ਜਾ ਸਕਦੇ ਨੇ। ਬਹੁਤ ਵੱਡੀ ਗੱਲ ਜੀ, ਜਿੱਥੇ ਜਿੱਥੇ ਵੀ ਬੈਠੇ ਹੋ ਤੁਸੀਂ ਸੁਤੰਤਰ ਦੇਸ਼ ਦੇ ਮਾਲਕ ਹੋ, ਇਹ ਕੰਮ ਕਰ ਲਿਓ। ਕੁਛ ਲਾਸਟ ਵੀ ਸਮਅਪ ਕਰਨਾ ਚਾਹੋਗੇ ਸਰਦਾਰ ਰਣਜੀਤ ਸਿੰਘ ਜੀ? ਬਿਲਕੁਲ ਜੀ, ਮਤਲਬ ਅਖੀਰ ਦੇ ਵਿੱਚ ਮੇਰੀ ਤਾਂ ਰਿਕੁਐਸਟ ਇਹ ਹੋਊਗੀ ਕਿ ਸਾਰੇ ਦੇ ਸਾਰੇ ਸਿੱਖ ਜਿਹੜੇ ਕਿ ਕੈਲੀਫੋਰਨੀਆ ਦੇ ਵਾਸੀ ਨੇ, ਉਹ ਘੱਟੋ ਘੱਟ ਆਪਣੇ ਅਸੈਂਬਲੀਮੈਨ ਨੂੰ ਕਾਲ ਜ਼ਰੂਰ ਕਰਨ ਅਤੇ ਈਮੇਲ ਕਰਨ ਇਸ ਬਿੱਲ ਦੇ ਹੱਕ 'ਚ, ਅਤੇ ਇੱਥੋਂ ਤੱਕ ਵੀ ਜੇ ਹੋ ਸਕਦਾ ਤਾਂ ਜਿਹੜੀ ਸੈਨੇਟਰ ਆਇਸ਼ਾ ਬਹਾਵ ਇਹ ਬਿੱਲ ਲੈ ਕੇ ਆਈ ਆ ਉਸ ਨੂੰ ਵੀ ਐਪਰੀਸ਼ੀਏਸ਼ਨ ਦਾ ਕੋਈ ਈਮੇਲ ਜ਼ਰੂਰ ਕਰਨ ਤਾਂ ਕਿ ਉਹ ਐਪਰੀਸ਼ੀਏਟ ਹੋਵੇ, ਇਨ ਫਿਊਚਰ ਉਹ ਕੱਲ੍ਹ ਨੂੰ ਕੋਈ ਸਿੱਖਾਂ ਦੇ ਵਾਸਤੇ ਵੀ ਬਿੱਲ ਲੈ ਕੇ ਆ ਸਕਦੀ ਹੋਵੇ।
आयशा बिहाफ नू एप्रीशिएशन लैटर जाने चाहिए ने, सर्टिफिकेट जाने चाहिए ने, दिते जाने चाहिए ने, हर गुरुद्वारे की स्टेज तो, हर सिटी की स्टेज तो देने की कोशिश सिखा करवानी चाहिए। सरदार कुलबीर सिंह जी, तुसी ये लास्ट विच कुछ कहना चाहो? मैं यही कहना चाहता, एप्रीशिएशन लैटर नहीं, उन्हें गुरुद्वारे सद के सम्मानित करना चाहिए। जी ठीक है। अरेंजमेंट होना चाहिए कि बसा भर के सिखा संगत दियां जो बिल पास होंदा तां उत्थे बड़ी तादाद दे विच अपनी प्रेजेंस भी दिखाउणी चाहीदी आ, तां कि जिहड़े बिल दे हक विच ने उहनां नूं दिखाया जा सके कि किन्ने लोक इस बिल दे हक विच आए ने, ते जिहड़ा बिल दा विरोध कर रहे ने उह किन्ना पैसा ला के, किन्ने रिसोर्सिज ला के, डे एंड नाइट अपने ग्रुप बना के, मतलब तुसीं इमेजिन नहीं कर सकते कि किन्ना पैसा इस बिल नूं डिफीट करन वास्ते लग रहा। बाहरों अमरीका तो बाहरों भी पैसा आ रहा, अंदरों भी बहुत पैसा है, जिहड़ियां कि डिफरेंट ऑर्गेनाइजेशन इस दे उत्ते लगियां होईयां ने, उस नूं डिफीट किया जा सके। सिखां कोले पावर हैगी आ, साडी स्ट्रेंथ बहुत ज्यादा आ, साडे विच कुदरती तौर ते फाइटिंग स्प्रिंट भी हैगी आ, सो कट्ठे होके इस हमला मारना चाहीदा। इस बिल दे पास होण दे नाल मनुवाद दी डेफिनेटली लक टुट जूगा, ते जिहड़ा उह साडे उत्ते सानू असिमिलेट करन दी पॉलिसियां बना रहे ने, साडे उत्ते राजदंड संगोल लिया के स्थापित कर रहे ने, उस दी हवा इस बिल दे थ्रू ही निकल जूगी, यही कहना चाहूंगा। बहुत बहुत धन्यवाद सरदार इंद्रजीत सिंह जी, सरदार कुलबीर सिंह जी, आप जी का समूह दर्शकों का, समूह दर्शकों के नाल नाल मैं अंत में इक्को गल कहना चाहना, जिस बिल की गल हो रही है वह बिल हैगा जे SB 403 नूं पास कराने उस की हिमायत खड़न वास्ते मैं समुचे कैलीफोर्निया संसार के दलित समुदाय भी ST समुदाय भी बेनती करांगा कि वह सिखा मोढ़े मोढ़ा ला के खड़ जा, क्योंकि उन्होंने भी हित की गल है, गुरु नानक के हित की नहीं, सिख हित की नहीं, उन्होंने भी हित की गल है, समुचे भाईचारे के हित की गल हैगी, मनुखता के हित की गल हैगी है कि मनुखता अजिहे मापदंड खत्म करवाए जान जो मनुखता वितकरे की भावना वैर भावना पैदा करते हैं। इस संदेश के नाल आप सारे तो इजाजत लाना, सरदार इंद्रजीत सिंह जी, सरदार कुलवीर सिंह जी, तुहाडा बहुत बहुत धन्यवाद, आस रखते हैं फिर असं जल्दी किसी अगले प्रोग्राम लई फिर जुड़ांगे। वाहिगुरु जी का खालसा, वाहिगुरु।